हाँ जी, सत श्रीकाल जी सारयां नूं। ते लो जी, स्वागत है अज दे अपने एक नवे ब्लॉग दे विच। ते ब्लॉग मैं अज दा कर रहा बहुत ही ज़्यादा लेट स्टार्ट, टाइम मौके ते मेरे हिसाब नाल 3:30 तो उत्ते दा ही हो गया होगा। ठीक है, ते आ तुसीं इत्थे पहला हालात चैक करो अपने मेज दे की होए पैणे। ठीक है, ते उस तो बाद आ देखो तुसीं, न्यू होलैंड दी लाइट टुट्टी पई है, 911 दा सलंसर टुट्टिया पिया, ते बाकी होर भी खलारा तुहाडे सामणे ही है। ठीक है, तो ये काम किदा होया, इन्ना खलारा कातों पिया है वो तुहानू आप ही पता लग जूगा। आ क्लिप वेख लो, इस तो पहला मैं क्लिप जोड़ दांगा। ठीक है, जोर दी बोली थोड़ी, लो वीडियो ओके स्टार्ट होने लगे। कोई चक्कर नहीं, फिर डरता क्या तू, पहले डरी है ना यार, दिल के छड़दा। पार्टी जेड़ा जेड़ा जितूगा पार्टी हारन वाले तो दिली छड़ के चल। हेलो, नहीं उन्हें हम ही भरती, चल 3 गो। हम बैटरी डाउन होगी जो थोड़ी रेस घटा हाँ, पैर की पकड़ बन लें, थोड़ी रेस घटा। चबर की करने गल, चीटिंग नहीं चलूगी। जो होलैंड तुर लगे ना थोड़ा जा रेस दे दी फुल, जो थोड़ा जा तुर लगे बैटरी लो हो गई, तेल मुक गया, तेल मुक गया तो रूल है भी। हाँ बैटरी नहीं, बाकी डाउन सी देख लिया होगा तुसीं, यार बेली कट्ठे हुए सी सारे इत्थे, ते बस वो चक्कर ही ना ही मैं ज़्यादा ब्लॉग बनाया, ज़्यादा कि बिल्कुल ही नहीं बनाया, बस एक क्लिप शूट की सी, ते उस तो बाद फिर हुण मैं शूट कर दिया वा। ठीक है, ते मौके ते एक बारी ते आपां मेज साफ करदे आ हुण, ते आ जिहड़ा माड़ा मोटा समान टुटा है इहनूं आपां बाद च फिट करदे आ। ठीक है, आ वेट जे क्लिप वेख ली होगी तुहानूं याद ही होगा। ठीक है, याद इहदे भुल्लण वाली चीज़ ही कोई नहीं, जस्ट हुणे ते क्लिप वेखीए तुसीं। ते आपां सभ नूं पहलां ते रिमोट चक्कीए, अपन एक रिमोट चाहिए आ जड़ा जड़ा कि अपने स्वराज का 4x4 का, दूजे रिमोट मौके पर अपन चाहिए नहीं गे, इस करके इन्हों रख दी एक सैड पर। इधर कंप्यूटर भी मैं चला लिया क्योंकि आप स्वराज की जी यू पाइप है, स्वराज कहने हिंदुस्तान, उनकी यू पाइप प्रिंट करनी लानी है, म्यूजिक सिस्टम का काम करना है, इस तो अलावा होर की कुछ चकना, ड्यूज फार इनका भी बेचारे का मैं लगता नंबर बहुत लेट ही है, बेच जे कर लगे थे काम शुरू, पर उदो वोटिंग हो गई तो स्वराज की वोटिंग ज़्यादा आई है। वैसे वोटिंग मेरे हिसाब न मैं स्वराज वर्सिज ड्यूज फार की सी, या शायद स्वराज वर्सिज फार्म ट्रैक की सी उदो, बाकी मैं एग्जैक्ट याद नहीं है। HMT आ हिंदुस्तान का रिमोट है सच, इनू भी इतनी रख दें आप। ट्राली सवेरे शूट की सी, वीडियो सवेरे की सी नहीं कल की सी शूट, वो इतनी पई है कल की ट्राली, कोई नहीं ट्राली से तू भी एक बार इतने चल, इन भी आ मोटर जी खुली पई है, इन थोड़ा रिपेयर करना है, ये भी करते हैं। उस तो अलावा न्यू होलैंड आखो एक कख है नहीं गी,
ਲੰਡਾ ਹੋਇਆ ਪਿਆ, ਇਹਦੀ ਟੁੱਟਦੀ ਰਹਿੰਦੀ ਹੈ ਲਾਈਟ, ਕਦੇ ਕਿਹੜੀ ਟੁੱਟ ਜਾਂਦੀ ਕਦੇ ਕਿਹੜੀ ਟੁੱਟ ਜਾਂਦੀ ਹੈ, ਕੋਈ ਚੱਕਰ ਨਹੀਂ, ਤੁਸੀਂ ਇੱਥੇ ਚੱਲੋ ਅਤੇ ਹੋਰ ਤਾਂ ਕੁਛ ਨਹੀਂ ਇੱਥੇ ਚੱਕਣ ਵਾਲਾ, ਲੰਸਰ ਲਾਉਣਾ ਬਾਅਦ 'ਚੋਂ ਲਾ ਲਾਂਗੇ, ਠੀਕ ਆ। ਹੁਣ ਓਕੇ ਦੀ ਰਿਪੋਰਟ ਹੈ, ਕੈਮਰਾ ਕੱਢਦਾ ਮੈਂ, ਅਤੇ ਕੈਮਰੇ ਦੀ ਵੈਸੇ ਜ਼ਰੂਰਤ ਕੀ ਆ, ਓਕੇ ਤਾਂ ਕੈਮਰੇ ਦੀ ਜ਼ਰੂਰਤ ਹੈ ਨਹੀਂ ਆਪਾਂ ਨੂੰ, ਹੈ ਨਾ ਕਿ ਹੈਗੀ ਹੈ, ਨਹੀਂ ਗੀ ਮੌਕੇ 'ਤੇ ਇੱਕ ਵਾਰੀ ਕੈਮਰੇ ਦੀ ਜ਼ਰੂਰਤ ਨਹੀਂ ਗੀ ਆਪਾਂ ਨੂੰ, ਕਿਉਂਕਿ ਆਪਾਂ ਹਿੰਦੁਸਤਾਨ 'ਤੇ ਕੰਮ ਕਰਨਾ ਇੱਕ ਵਾਰੀ, ਯੂ ਪਾਈਪ ਬਣਾਉਂਦੇ ਹਾਂ ਉਹਦੀ, ਅਤੇ ਬਾਕੀ ਆਪਣਾ ਓਕੇ ਹੋ ਗਿਆ ਜਮਾਂ, ਫੀਟਿੰਗ ਫੂਟਿੰਗ ਆਰ ਪੀ ਐਮ ਬਿਲਕੁਲ ਮੈਚ ਕਰਦੀ ਵੀ। ਵੈਸੇ ਲਾਸਟ ਬਲੋਗ ਮੈਂ ਥੋੜ੍ਹਾ ਜਿਹਾ ਵਿਖਾਇਆ ਸੀ ਤੁਹਾਨੂੰ ਚਲਾ ਕੇ, ਅੱਜ ਮੈਂ ਕੋਸ਼ਿਸ਼ ਕਰਦਾ ਵਾਂ ਜੇ ਕੰਮ ਨਿਬੜ ਗਿਆ ਇਹਦੇ 'ਤੇ, ਨਿਬੜ ਗਿਆ ਮਤਲਬ ਵੀ ਜਿਹਦੇ 'ਤੇ ਸਰਵੋ ਲੱਗ ਗਈ, ਕਿਉਂਕਿ ਮੇਰਾ ਪਲੈਨ ਹੈ ਸਰਵੋ ਲਾਉਣ ਦਾ, ਜੇ ਉਹ ਲੱਗ ਗਈ ਫਿਰ ਤੁਹਾਨੂੰ ਅੱਜ ਪ੍ਰੋਪਰ ਚਲਾ ਕੇ ਵਿਖਾ ਦਾਂਗਾ, ਨਹੀਂ ਤਾਂ ਫਿਰ ਇੱਕ ਦਿਨ ਹੋਰ ਵੇਟ ਕਰ ਲਿਓ, ਕੱਲ੍ਹ ਤੁਹਾਨੂੰ ਮੈਂ ਪ੍ਰੋਪਰ ਚਲਾ ਕੇ ਵਿਖਾ ਦਾਂਗਾ, ਠੀਕ ਹੈ। ਇਹ ਹਜੇ 50% ਹੋਇਆ, 50 ਮਤਲਬ ਵੀ ਜਿਹੜਾ ਇੰਨਾ ਟਾਈਮ ਲੱਗਾ ਇਹਨੂੰ ਬਣ 'ਚ, ਅੱਗੇ ਜਿਹੜਾ ਬਣਨਾ ਉਹਨੂੰ ਹੋਰ ਵੀ ਜ਼ਿਆਦਾ ਟਾਈਮ ਲੱਗ ਸਕਦਾ। ਹਾਲਾਂਕਿ ਉਹਦੇ ਵਿੱਚ ਇੱਦਾਂ ਦਾ ਤਾਂ ਕੋਈ ਕੰਮ ਨਹੀਂ ਹੈ ਟੈਕਨੀਕਲ, ਪਰ ਨਾ ਜਿਹੜੀ ਸ਼ੋਅ ਹੈ ਅਤੇ ਮਿਊਜ਼ਿਕ ਸਿਸਟਮ ਵਗੈਰਾ, ਉਹ ਮਿਊਜ਼ਿਕ ਸਿਸਟਮ ਵੀ ਚਲੋ ਛੇਤੀ ਬਣ ਜਾਉਂਦਾ ਜੀ, ਕੋਈ ਚੱਕਰ ਨਹੀਂ। ਮੇਨ ਆ ਸ਼ੋਅ, ਸ਼ੋਅ ਨੇ ਸਾਨੂੰ ਜ਼ਿਆਦਾ ਦਿੱਕਤ ਕਰਨੀ ਹੈ, ਬਸ ਉਹਦਾ ਹੁਣ ਮੈਂ ਸੋਚਣ ਦਿਆਂ, ਪਲੈਨ ਕਈ ਚੱਲਣ ਦਾ ਨੇ ਦਿਮਾਗ 'ਚ, ਬਾਕੀ ਦੇਖਦੇ ਹਾਂ। ਮੈਦਾਨ 'ਚ ਇਹਨੂੰ ਛੇਤੀ ਲਾਵਾਂਗੇ, ਹੋ ਸਕਦਾ ਬਿਨਾਂ ਸ਼ੋਅ ਤੋਂ ਹੀ ਲਾਹ ਦਾ ਮੈਂ, ਇਕੱਲੇ ਇੰਜਨ 'ਤੇ ਲਾਹ ਦਾ ਮੈਦਾਨ 'ਚ, ਬਾਕੀ ਅੱਗੇ ਤੁਹਾਨੂੰ ਪਤਾ ਲੱਗ ਜੂ ਜਿਵੇਂ ਵੀ ਹੋਊਗਾ ਅੱਗੇ ਪਲੈਨ, ਠੀਕ ਹੈ। ਲਓ ਵੀ ਮਿੱਤਰੋ, ਸੀਨ ਕੁਛ ਇੱਦਾਂ ਹੈ ਕਿ ਉਹ ਦੇਖੋ ਪਿੱਛੇ ਲੱਗਾ ਜੇ ਢੇਰ, ਅਤੇ ਟਾਇਰਾਂ ਦਾ ਢੇਰ ਤਾਂ ਮੈਂ ਇਸ ਕਰਕੇ ਲਾਇਆ ਸੀਗਾ ਕਿ ਇੱਕ ਰੀਲ ਬਣਾਵਾਂਗੇ ਇੰਸਟਾ ਵਾਸਤੇ, ਪਰ ਨਾ ਐਡੀ ਕੋਈ ਖਾਸ ਵਧੀਆ ਬਣੀ ਨਹੀਂ ਰੀਲ। ਉਹਦਾ ਰੀਜ਼ਨ ਇਹ ਆ, ਜਿਹੜਾ ਆਪਣਾ 4x4 ਟਰੈਕਟਰ ਇਹਦੇ 'ਚ ਹਜੇ ਕਟਾਈ ਨਹੀਂ ਲੱਗੀ, ਅਤੇ ਬਿਨਾਂ ਕਟਾਈ ਤੋਂ ਇਹ ਕਿਸੇ ਪਾਸੇ ਮੂੰਹ ਚੱਕ ਕੇ ਤੁਰ ਪੈਂਦਾ, ਅਗੋ ਸਟੇਅਰਿੰਗ ਕਿਸੇ ਪਾਸੇ ਮੁੜ ਸਕਦਾ, ਇਸ ਕਰਕੇ ਮੈਂ ਸ਼ੂਟ ਤਾਂ ਕੀਤੀ ਪਰ ਇੰਨੀ ਵਧੀਆ ਲੱਗੀ ਨਹੀਂ ਸਰ, ਉਹ ਮੈਂ ਕੈਂਸਲ ਕਰਤੀ। ਅਤੇ ਹੁਣ ਮੈਂ ਰੀਲ ਦੇ ਵਿੱਚ ਨਾ ਸਿੰਪਲੀ ਬਸ ਇੱਥੇ ਟੋਸ਼ਨ ਪਾ ਕੇ ਅਤੇ 4x4 ਚਲਾਇਆ ਸੀਗਾ, ਨਾਲੇ ਚੱਕਰ ਦੇਖੇ ਸੀ ਮੈਚ ਕਰਦੇ ਆ ਕਿ ਨਹੀਂ, ਚੱਕਰ ਐਂ ਪ੍ਰੋਪਰ ਮੈਚ ਕਰਦੇ ਪੈਣੇ, ਸਾਫਟ ਵਗੈਰਾ ਸਭ ਕੁਛ ਲੱਗ ਚੁੱਕਿਆ ਜਮਾਂ, ਓਕੇ ਦੀ ਰਿਪੋਰਟ ਹੈ। ਟੋਪ ਸਪੀਡ ਚੈੱਕ ਕਰੋ ਤੁਸੀਂ, ਟੋਪ ਸਪੀਡ ਵੀ ਬਹੁਤ ਗੁੱਡ ਹੈ, ਅਤੇ ਆਰ ਪੀ ਐਮ ਨੇ ਇਹਦਾ 95% ਮੈਚ ਕੀਤਾ, 5% ਕਾਹਤੋਂ ਨਹੀਂ ਮੈਚ ਕੀਤਾ ਉਹ ਤੁਹਾਨੂੰ ਮੈਂ ਵਿਖਾਉਂਦਾ, ਸ਼ਾਇਦ ਤੁਹਾਨੂੰ ਪਤਾ ਲੱਗ ਜੇ। ਆ ਦੇਖਿਓ, ਪਤਾ ਨਹੀਂ ਹੁਣ ਤੁਸੀਂ ਨੋਟਿਸ ਕੀਤਾ ਕਿ ਨਹੀਂ, ਧਿਆਨ ਨਾਲ ਵੇਖਿਓ ਵਿੱਚ ਜਿਹੜਾ ਟਾਇਰ ਰੁਕ ਗਿਆ ਸੀਗਾ ਥੋੜ੍ਹਾ ਜਿਹਾ, ਥੋੜ੍ਹੇ ਜਿਹੇ ਘੱਟ ਟਾਈਮ ਲਈ, ਆ ਦੇਖੋ ਫਿਰ ਰੁਕਿਆ ਸੀ ਹੁਣੇ, ਹੁਣ ਦੁਬਾਰੇ ਦੇਖਦਾ ਕੋਸ਼ਿਸ਼ ਕਰਦਾ ਵਿਖਾਉਣ ਦੀ। ਆ ਦੇਖੋ ਥੋੜ੍ਹਾ ਜਿਹਾ ਨਾ ਮਾਮੂਲੀ ਜਿਹਾ, ਪਤਾ ਨਹੀਂ ਤੁਹਾਨੂੰ ਵਿਖਿਆ ਕਿ ਨਹੀਂ ਵਿਖਿਆ, ਪਰ ਮੈਂ ਦੱਸਣ ਦਿਆਂ ਵਾਂ, ਮੰਨ ਲਓ ਮੇਰੀ ਗੱਲ, ਕਹਿਣਾ ਥੋੜ੍ਹਾ ਜਿਹਾ ਮਾਮੂਲੀ ਜਿਹਾ ਟਾਇਰ ਕਿਤੇ ਨਾ ਕਿਤੇ ਰੁਕਦਾ ਏ, ਠੀਕ ਆ। ਯਾਨੀ ਕਿ ਇੱਥੋਂ ਇਹ ਪਤਾ ਲੱਗਦਾ ਹੈ ਕਿ ਜਿਹੜੇ ਪਿਛਲੇ ਟਾਇਰ ਨੇ ਉਹਨਾਂ ਦੇ ਚੱਕਰ ਥੋੜ੍ਹੇ ਜਿਹੇ ਮਾਮੂਲੀ ਜਿਹੇ ਜ਼ਿਆਦਾ ਨੇ, ਕੋਈ ਐਡਾ ਚੱਕਰ ਨਹੀਂ ਗਾ, ਲੰਮਾ ਚੌੜਾ ਚੱਲ ਜੂਗਾ, ਠੀਕ ਹੈ। ਮੁੱਖ ਦੀ ਗੱਲ ਇੱਥੇ ਆ ਵੀ ਜਮਾਂ ਓਕੇ ਦੀ ਰਿਪੋਰਟ ਹੈ, ਗੇਅਰ ਬਹੁਤ ਵਧੀਆ ਮੈਚ ਕਰ ਗਏ ਨੇ, ਅਗਰ ਕੋ ਜਮਾਂ ਸੈੱਟ ਹੈ। ਦੇਖੀ 4x4 ਦਾ ਕਮਾਲ ਚੜ੍ਹਦਾ ਕਿ ਨਹੀਂ, ਉਹੀ ਤਾਂ ਇਹਦੇ ਉੱਤੇ ਬਹੁਤ ਵਧੀਆ ਤਰੀਕੇ ਨਾਲ ਚੜ੍ਹ ਜੂਗਾ, ਪਰ ਨਾ ਸਟੇਅਰਿੰਗ ਹੈ ਨਹੀਂ ਹੈ ਇਹਦੇ 'ਚ, ਕਟਾਈ ਹੈ ਨਹੀਂ ਨਾ, ਇਸ ਕਰਕੇ ਸਹੀ ਢੰਗ ਤਰ੍ਹਾਂ ਚੱਲਦਾ ਨਹੀਂ, ਫਿਰ ਮੈਂ ਜ਼ਿਆਦਾ ਪੰਗਾ ਲਿਆ ਹੀ ਨਹੀਂ, ਰੀਲ ਬਣਾਈ ਨਹੀਂ। ਸਟੇਅਰਿੰਗ ਵਾਲੀ ਸਰਵੋ ਨਾ ਸਵੇਰੇ ਫਿੱਟ ਕਰਾਂਗੇ, ਅੱਜ ਫਿੱਟ ਹੋਈ ਨਹੀਂ ਕਿਉਂਕਿ ਅੱਧਾ ਦਿਨ ਤਾਂ ਬਸ ਐਵੇਂ ਟੱਪ ਗਿਆ, ਅਤੇ ਬਾਕੀ ਦਾ ਅੱਧਾ ਦਿਨ ਉਹ ਵੀ ਐਵੇਂ ਟੱਪ ਗਿਆ, ਪਤਾ ਹੀ ਨਹੀਂ ਲੱਗਾ, ਠੀਕ ਹੈ। ਸਟੇਅਰਿੰਗ ਆਪਾਂ ਕੋਸ਼ਿਸ਼ ਕਰਦਾ ਮੈਂ ਸਵੇਰੇ ਲਾ ਦਾਂ, ਅਤੇ ਜਿਹੜਾ ਆਪਣਾ ਹਿੰਦੁਸਤਾਨ ਹੈ ਉਹਦੀ ਯੂ ਪਾਈਪ ਇੱਥੇ ਪ੍ਰਿੰਟ ਕਰ ਲਈ ਸੀ ਮੈਂ, ਯੂ ਪਾਈਪ ਵੇਖਣ 'ਚ ਮੈਨੂੰ ਬਾਹਲੀ ਵੱਡੀ ਲੱਗਣ ਦੀ ਹੈ, ਅਤੇ ਇਹ ਵੀ ਹੁਣ ਮੌਕੇ 'ਤੇ 50-50 ਆ ਕਿ ਆਹ ਯੂ ਪਾਈਪ ਮੈਂ ਲਾਉਣਾ ਕਿ ਰਹਿਣ ਦੇਣਾ ਵਾਂ, ਠੀਕ ਹੈ। ਕਿਉਂਕਿ ਜੇ ਯੂ ਪਾਈਪ ਐਡੀ ਤਗੜੀ ਹੈ ਤਾਂ ਮਿਊਜ਼ਿਕ ਸਿਸਟਮ ਵੀ ਬਹੁਤ ਤਗੜਾ ਹੈ ਫਿਰ ਇਹਦਾ, ਆਹ ਦੇਖੋ ਹੁਣ ਐਡੀ ਤਗੜੀ ਯੂ ਪਾਈਪ ਹੈ, ਫਿਰ ਮਿਊਜ਼ਿਕ ਸਿਸਟਮ ਵੀ ਬਾਹਲਾ ਤਗੜਾ ਹੋ ਜੂਗਾ। ਅਤੇ ਵੈਸੇ ਤਾਂ ਆਪਣਾ ਮਿਊਜ਼ਿਕ ਸਿਸਟਮ ਤਗੜਾ ਹੀ ਚਾਹੀਦਾ ਇਹਦੇ ਵਾਸਤੇ, ਕਿਉਂਕਿ ਰਿਸੀਵਰ ਸਾਰਾ ਉਹਦੇ 'ਚ ਫਿੱਟ ਹੋਣਾ, ਅਤੇ ਬਾਕੀ ਚਲੋ ਦੇਖਦੇ ਹਾਂ। ਜਿੰਨਾ ਚਿਰ ਪ੍ਰਿੰਟ ਨਹੀਂ ਹੋ ਜਾਂਦਾ ਸਿਸਟਮ ਉਨਾ ਚਿਰ ਮੈਂ ਕੁਛ ਨਹੀਂ ਕਹਿ ਸਕਦਾ, ਪ੍ਰਿੰਟ ਹੁੰਦਾ ਫਿੱਟ ਕਰਕੇ ਦੇਖਾਂਗੇ, ਜੇ ਵੇਖਣ ਨੂੰ ਵਧੀਆ ਲੱਗੂਗਾ ਤਾਂ ਆਪਾਂ ਰੱਖਾਂਗੇ, ਨਹੀਂ ਤਾਂ ਫਿਰ ਇਹਦੇ ਵਾਸਤੇ ਦੁਬਾਰੇ ਡਿਜ਼ਾਈਨ ਕਰਾਂਗਾ ਮੈਂ ਸਾਰਾ ਮਿਊਜ਼ਿਕ ਸਿਸਟਮ, ਪਲੱਸ ਸਾਰੀ ਯੂ ਪਾਈਪ ਦੁਬਾਰੇ ਡਿਜ਼ਾਈਨ ਹੋਊਗੀ, ਠੀਕ ਹੈ। ਮੈਨੂੰ ਇਹ ਆ ਵੀ ਹਿੰਦੁਸਤਾਨ ਵੇਖਣ 'ਚ ਭੈੜਾ ਨਹੀਂ ਲੱਗਣਾ ਚਾਹੀਦਾ, ਮੁੱਖ ਦੀ ਗੱਲ ਇੱਥੇ ਆ। ਰਿਸੀਵਰ ਦੀ ਸੈਟਿੰਗ ਫਿਰ ਦੇਖਾਂਗੇ ਕਿਹੜੇ ਹਿਸਾਬ ਨਾਲ ਕਿਸੇ ਤਰੀਕੇ ਨਾਲ ਤਾਂ ਕਰਾਂਗੇ, ਕੁਛ ਨਾ ਕੁਛ ਜੁਗਾੜ ਲਾਵਾਂਗੇ, ਠੀਕ ਹੈ। ਮੌਕੇ 'ਤੇ ਹੁਣ ਜਮਾਂ ਓਕੇ ਦੀ ਰਿਪੋਰਟ ਹੈ, ਬਸ ਆਪਣਾ ਸਵਰਾਜ ਵੀ ਜਮਾਂ ਓਕੇ ਆ। ਇਹਨੂੰ ਕੰਪਲੀਟ ਹੋਣ 'ਚ ਤਾਂ ਹਜੇ ਟਾਈਮ ਲੱਗ ਜੂ, ਹੋ ਸਕਦਾ ਮਹੀਨਾ ਵੀ ਲੱਗ ਜੇ, ਠੀਕ ਹੈ, ਕੰਪਲੀਟ ਮਤਲਬ ਵੀ ਸ਼ੋਅ ਵਗੈਰਾ ਪੇਂਟ ਕਰਕੇ ਤਿਆਰ ਹੋਣ 'ਚ। ਅਤੇ ਪਰ ਇੰਨਾ ਵੀ ਜੇ ਵਰਕਿੰਗ 'ਚ ਆ ਗਿਆ ਸਾਰਾ, ਸਰਵੋ ਵਗੈਰਾ ਲੱਗ ਗਈ, ਤਾਂ ਆਪਾਂ ਇਹਦੇ ਨਾਲ ਵੀਡੀਓ ਸ਼ੂਟ ਕਰਾਂਗੇ,
ਠੀਕ ਹੈ ਨਾਲੇ ਇਹਦੀ ਟੈਸਟਿੰਗ ਹੋ ਜੂਗੀ ਨਾਲੇ ਵੀਡੀਓ ਸ਼ੂਟ ਕਰ ਲਾਂਗੇ ਅਤੇ ਹੌਲੀ ਹੌਲੀ ਫਿਰ ਇਹਦੇ 'ਤੇ ਕੰਮ ਕਰਦੇ ਰਹਾਂਗੇ ਸ਼ੋ ਵਗੈਰਾ ਜਿਹੜੀ ਆ ਉਹਦੇ 'ਤੇ ਫਿਰ ਹੌਲੀ ਹੌਲੀ ਕੰਮ ਕਰਾਂਗੇ ਅੱਗੇ ਠੀਕ ਹੈ ਉਸ ਦੇ ਨਾਲ ਫਿਰ ਦੇਖਾਂਗੇ ਕੋਈ ਨਵਾਂ ਪ੍ਰੋਜੈਕਟ ਜੇ ਸਟਾਰਟ ਕਰਨਾ ਹੋਇਆ ਨਾਲ ਕਰ ਲਾਂਗੇ ਹਿੰਦੁਸਤਾਨ ਮੈਂ ਕੋਸ਼ਿਸ਼ ਕਰਦਾ ਕਿ ਕੰਪਲੀਟ ਕਰਦਾ ਸਵਰਾਜ ਤੋਂ ਪਹਿਲਾਂ ਬਾਕੀ ਚਲੋ ਟਾਈਮ ਦੱਸੂਗਾ ਕੀ ਬਣਦਾ ਮੌਕੇ 'ਤੇ ਪਾਵਰ ਔਫ ਕਰੀਏ ਇੱਕ ਵਾਰੀ ਹੁਣ ਚੱਲ ਵੀ ਤੂੰ ਵੀ ਪਾਵਰ ਔਫ ਸਰਵੋ ਜਿਹੜੀ ਹੈ ਉਹ ਆਪਾਂ ਸਵੇਰੇ ਕਰਾਂਗੇ ਫਿੱਟ ਠੀਕ ਹੈ ਬਾਕੀ ਇਹਦੀ ਵੀਡੀਓ ਸ਼ੂਟ ਕਰ ਲਈ ਇੱਥੋਂ ਤੱਕ ਮੈਂ ਸਾਰੀ ਅਸੈਂਬਲ ਕਰਦਿਆਂ ਦੀ ਫਰੰਟ ਐਕਸਲ ਅਤੇ ਸਾਰਾ ਅਟੈਚ ਕਰਦਿਆਂ ਦੀ ਗੇਅਰ ਗੂਰ ਅਤੇ ਉਹ ਮੈਂ ਦੇਖਦਾ ਇੱਕ ਦੋ ਦਿਨਾਂ ਤੱਕ ਨਾ ਮੈਂ ਐਡਿਟ ਕਰਕੇ ਅਤੇ ਅਪਲੋਡ ਕਰ ਦਾਂਗਾ ਉਹ ਜਿਹੜੀ ਵੀਡੀਓ ਠੀਕ ਹੈ ਮੌਕੇ 'ਤੇ ਇੰਨੇ ਕੰਮ ਨਿਬੜਿਆ ਅਤੇ ਆਪਣੇ ਉਹਦਾ ਹੋਲ ਐਂਡ ਦੀ ਲੈਟ ਅਤੇ ਸਲੰਸਰ ਇਹ ਰਹਿ ਗਿਆ ਉਹ ਸਵੇਰੇ ਕਰਦੇ ਹਾਂ ਆਪਾਂ ਅਤੇ ਉਸ ਦੇ ਨਾਲ ਜਿਹੜਾ ਆਪਣਾ ਜੋਂਗਲੀਅਰ ਟਰੈਕਟਰ ਹੈ ਉਹਦੇ ਫਰੰਟ ਟਾਇਰ ਚੇਂਜ ਕਰਨੇ ਨੇ ਉਹ ਕੰਮ ਵੀ ਆਪਾਂ ਸਵੇਰੇ ਕਰਦੇ ਹਾਂ ਠੀਕ ਹੈ ਇਹ ਕੰਮ ਨੇ ਨਿੱਕੇ ਨਿੱਕੇ ਸਵੇਰੇ ਕਰ ਲੈਣੇ ਆ ਮਿਊਜ਼ਿਕ ਸਿਸਟਮ ਵੀ ਰਾਤੋਂ ਰਾਤ ਪ੍ਰਿੰਟ ਹੋ ਜੂਗਾ ਵੀ ਤੁਹਾਨੂੰ ਸਵੇਰ ਵਾਲੇ ਵਲੌਗ 'ਚ ਵੇਖਣ ਨੂੰ ਮਿਲੂਗਾ ਸਿਸਟਮ ਵੀ ਇਹ ਲਾਉਣਾ ਹੈ ਕਿ ਨਹੀਂ ਲਾਉਣਾ ਬਾਕੀ ਸਵਰਾਜ ਦਾ ਤੁਹਾਨੂੰ ਸਾਰਾ ਕੁਝ ਦੱਸਦਾ ਹੈ ਜ਼ਿਆਦਾ ਕੁਝ ਦੱਸਣ ਵਾਲਾ ਹੈ ਨਹੀਂ ਹੁਣ ਇਸ ਤੋਂ ਇਲਾਵਾ ਅਤੇ ਬਸ ਫਿਰ ਮੁੰਡਿਓ ਆਹ ਵਲੌਗ ਆਪਣਾ ਇੱਥੋਂ ਤੱਕ ਹੀ ਹੈ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ ਜਿਹੜੇ ਮੇਰੇ ਚੈਨਲ 'ਤੇ ਨਵੇਂ ਨੇ ਸਬਸਕ੍ਰਾਈਬ ਕਰ ਲਿਓ ਮਿਲਦੇ ਆਪਾਂ ਸਵੇਰੇ ਨਵੇਂ ਵਲੌਗ 'ਚ